ਇੱਕ ਵੇਲਾ ਹੁੰਦਾ ਸੀ ਜਦੋਂ ਹੈਰੋਇਨ ਨੂੰ ਖੰਘ ਦੀ ਦਵਾਈ ਦੇ ਤੌਰ ਤੇ ਵਰਤਿਆ ਜਾਂਦਾ ਸੀ। ਜੀ ਹਾਂ, ਇਹ ਬਿਲਕੁਲ ਸੱਚ ਹੈ। ਨਮਸਕਾਰ, HSN TV ਤੇ ਮੈਂ ਹਾਂ ਸ਼ੀਤਲ ਠਾਕੁਰ। ਅੱਜ ਦੀ ਸਪੈਸ਼ਲ ਰਿਪੋਰਟ ਦੇ ਵਿੱਚ ਦੱਸਦੇ ਹਾਂ ਤੁਹਾਨੂੰ ਹੈਰੋਇਨ ਬਣੀ ਕਿਵੇਂ ਤੇ ਫਿਰ ਇਸ ਉੱਤੇ ਬੰਦਿਸ਼ ਕਿਉਂ ਲਗਾਈ ਗਈ। ਦਰਅਸਲ ਹੈਰੋਇਨ ਨੂੰ 1800 ਦੇ ਦਹਾਕੇ ਦੇ ਵਿੱਚ ਇੱਕ ਲੈਬ ਦੇ ਵਿੱਚ ਤਿਆਰ ਕੀਤਾ ਗਿਆ ਸੀ। ਜਦੋਂ ਇਸ ਨੂੰ ਤਿਆਰ ਕੀਤਾ ਗਿਆ ਸੀਗਾ, ਉਸ ਤੋਂ ਕੁਝ ਸਾਲਾਂ ਬਾਅਦ ਇਸ ਨੂੰ ਖੰਘ ਦੀ ਦਵਾਈ ਦੇ ਤੌਰ ਤੇ ਵਰਤਿਆ ਜਾਣ ਲੱਗ ਗਿਆ। ਖੰਘ ਦੀ ਜਾਂ ਗਲੇ ਦੀ ਖਰਾਸ਼ ਨੂੰ ਦੂਰ ਕਰਨ ਵਾਲੀ ਦਵਾਈ ਦੇ ਵਿੱਚ ਹੈਰੋਇਨ ਦਾ ਇਸਤੇਮਾਲ ਹੋਣ ਲੱਗਾ। ਅੱਜ 100 ਸਾਲਾਂ ਬਾਅਦ ਹੈਰੋਇਨ ਸਮੇਂ ਦੇ ਵਿੱਚ ਤਬਦੀਲ ਹੋ ਚੁੱਕੀ ਹੈ। ਇਸ ਦਾ ਸੇਵਨ ਗੈਰ ਕਾਨੂੰਨੀ ਹੋ ਚੁੱਕਾ ਹੈ ਤੇ ਅੱਜ ਦੀ ਨੌਜਵਾਨ ਪੀੜ੍ਹੀ ਇਸ ਦਾ ਸੇਵਨ ਕਰਨ ਦੇ ਨਾਲ ਆਪਣੀ ਜਾਨ ਵੀ ਗਵਾ ਰਹੀ ਹੈ। ਸਭ ਤੋਂ ਪਹਿਲਾ ਸਵਾਲ, ਆਖਿਰ ਹੈਰੋਇਨ ਬਣੀ ਕਿਵੇਂ? ਹੈਰੋਇਨ ਦਾ ਰਸਾਇਣਿਕ ਨਾਮ ਡਾਇਸਟਿਲ ਮੋਰਫਿਨ ਹੈ। ਸਾਲ 1874 ਦੇ ਸਮੇਂ ਦੀ ਇਹ ਗੱਲ ਹੈ ਜਦੋਂ ਇੱਕ ਅੰਗਰੇਜ਼ ਰਸਾਇਣਿਕ ਸ਼ਾਸਤਰੀ ਨੇ ਇਸ ਨੂੰ ਲੰਡਨ ਦੇ ਵਿੱਚ ਸੇਂਟ ਮੈਰੀ ਹਸਪੀਟਲ ਸਕੂਲ ਆਫ ਮੈਡੀਕਲ ਸਾਇੰਸਿਸ ਦੇ ਵਿੱਚ ਇਸ ਨੂੰ ਤਿਆਰ ਕੀਤਾ ਸੀ। ਹਾਲਾਂਕਿ ਉਸ ਵੇਲੇ ਦਵਾਈਆਂ ਦੇ ਨਿਰਮਾਣ ਦੇ ਵਿੱਚ ਅਫੀਮ ਤੇ ਮੋਰਫਿਨ ਦਾ ਇਸਤੇਮਾਲ ਕੀਤਾ ਜਾਂਦਾ ਸੀ। ਪ੍ਰੋਫੈਸਰ ਫ੍ਰਾਂਸਿਸਕੋ ਲੋਪੇਜ਼ ਲਿਖਦੇ ਨੇ ਕਿ ਸਭ ਤੋਂ ਅਹਿਮ ਗੱਲ ਸੀ ਹੈਰੋਇਨ ਟੀਵੀ ਦੇ ਮਰੀਜ਼ਾਂ ਦੇ ਵਿੱਚ ਖੰਘ ਨੂੰ ਠੀਕ ਕਰਨ ਦੇ ਵਿੱਚ ਕਾਫੀ ਮਦਦਗਾਰ ਸੀ ਤੇ ਇਸ ਦੇ ਨਾਲ ਮਰੀਜ਼ ਨੂੰ ਨੀਂਦ ਵੀ ਚੰਗੀ ਆ ਜਾਂਦੀ ਸੀ। ਸ਼ੁਰੂ ਦੇ ਵਿੱਚ ਹੈਰੋਇਨ ਨੂੰ ਲੈ ਕੇ ਰਸਾਇਣਿਕ ਸ਼ਾਸਤਰੀਆਂ ਦੇ ਵਿੱਚ ਕੋਈ ਵੀ ਵਧੇਰੇ ਉਤਸ਼ਾਹ ਵੇਖਣ ਨੂੰ ਨਹੀਂ ਸੀ ਮਿਲਿਆ, ਪਰ ਉਹ ਖੰਘ ਦੀ ਦਵਾਈ ਦੇ ਵਿੱਚ ਅਫੀਮ ਤੇ ਮੋਰਫਿਨ ਦੀ ਜਗ੍ਹਾ ਤੇ ਕੁਝ ਹੋਰ ਵਰਤਣ ਦੇ ਉੱਤੇ ਵਿਚਾਰ ਕਰ ਰਹੀ ਸੀ। ਫਿਰ ਹੈਰੋਇਨ ਦਾ ਇਸਤੇਮਾਲ ਇਹਨਾਂ ਦਵਾਈਆਂ ਦੇ ਵਿੱਚ ਕੀਤਾ ਜਾਣ ਲੱਗ ਪਿਆ। ਇਸ ਦਾ ਪ੍ਰਯੋਗ ਸਭ ਤੋਂ ਪਹਿਲਾਂ ਜਾਨਵਰਾਂ ਦੇ ਵਿੱਚ ਤੇ ਫਿਰ ਬਰਲਿਨ ਦੇ ਕੁਝ ਲੋਕਾਂ ਦੇ ਵਿੱਚ ਕੀਤਾ ਗਿਆ। ਇਸ ਦੇ ਪ੍ਰਯੋਗ ਤੋਂ ਪਤਾ ਲੱਗਿਆ ਕਿ ਇਹ ਖੰਘ ਦੇ ਮਰੀਜ਼ਾਂ ਦੇ ਉੱਤੇ ਕਾਫੀ ਅਸਰਦਾਰ ਹੈ। ਸਾਲ 1898 ਦੀ ਗੱਲ ਹੈ ਜਦੋਂ ਇੱਕ ਬਾਇਰ ਕੰਪਨੀ ਨੇ ਇੱਕ ਕਫ ਸਪਰੈਸੈਂਟ ਬਣਾਉਣਾ ਸ਼ੁਰੂ ਕੀਤਾ ਜਿਸ ਵਿੱਚ ਹੈਰੋਇਨ ਦਾ ਇਸਤੇਮਾਲ ਹੁੰਦਾ ਸੀ। ਹੈਰੋਇਨ ਇੱਕ ਪਾਊਡਰ ਦੇ ਰੂਪ ਦੇ ਵਿੱਚ ਹੁੰਦੀ ਸੀ। 1 ਗ੍ਰਾਮ, 5 ਗ੍ਰਾਮ, 10 ਗ੍ਰਾਮ, 25 ਗ੍ਰਾਮ ਦੀ ਇਹ ਖੁਰਾਕ ਹੁੰਦੀ ਸੀ। ਪਹਿਲਾਂ ਇਹ ਪੀਣ ਵਾਲੀ ਦਵਾਈ ਦੇ ਰੂਪ ਦੇ ਵਿੱਚ ਇਸਤੇਮਾਲ ਕੀਤੀ ਜਾਣ ਲੱਗੀ ਤੇ ਫਿਰ ਇਸ ਦਾ ਇਸਤੇਮਾਲ ਗੋਲੀਆਂ ਦੇ ਰੂਪ ਦੇ ਵਿੱਚ ਵੀ ਕੀਤਾ ਜਾਣ ਲੱਗਿਆ। ਸਾਲ 1914 ਤੱਕ ਹੈਰੋਇਨ ਖਰੀਦਣ ਵਾਸਤੇ ਡਾਕਟਰ ਦੀ ਪਰਚੀ ਦੀ ਲੋੜ ਨਹੀਂ ਸੀ ਹੁੰਦੀ। ਇਸ ਨੂੰ ਬੱਚੇ ਵੀ ਖਰੀਦ ਸਕਦੇ ਸਨ। ਉਸ ਸਮੇਂ ਅਮਰੀਕਾ ਦੇ ਵਿੱਚ ਹੈਰੋਇਨ ਨਾਰਕੋਟਿਕਸ ਐਕਟ ਲਾਗੂ ਨਹੀਂ ਸੀ ਹੋਇਆ। ਹੁਣ ਸਵਾਲ ਅਗਲਾ ਇਹ ਖੜਾ ਹੁੰਦਾ ਹੈ ਕਿ ਹੈਰੋਇਨ ਤੇ ਪਾਬੰਦੀ ਕਿਉਂ ਲਗਾਈ ਗਈ? ਮਾਹਰਾਂ ਦੇ ਮੁਤਾਬਕ 1910 ਦੇ ਦਹਾਕੇ ਦੇ ਵਿੱਚ ਹੈਰੋਇਨ ਦਾ ਪ੍ਰਸਿੱਧ ਹੋਣਾ ਸ਼ੁਰੂ ਹੋ ਚੁੱਕਾ ਸੀ। ਅਮਰੀਕਾ ਦੇ ਵਿੱਚ ਇਸ ਦੇ ਗੈਰ ਮੈਡੀਕਲ ਵਰਤੋਂ ਦੇ ਸਬੂਤ 1910 ਦੇ ਸਮੇਂ ਦੇ ਮਿਲਦੇ ਨੇ। ਇਹ ਉਹ ਸਮਾਂ ਸੀ ਜਦੋਂ ਦਵਾਈ ਨੂੰ ਲੈ ਕੇ ਵਿਵਾਦ ਸ਼ੁਰੂ ਹੋਇਆ। ਡੇਵਿਡ ਮਾਸਲੋ ਦੇ ਦੁਆਰਾ ਸੰਪਾਦਿਤ ਕਿਤਾਬ 100 Years of Heroin ਦੇ ਵਿੱਚ ਲਿਖਦੇ ਨੇ ਕਿ ਇੱਕ ਜੇਲ੍ਹ ਦੇ ਵਿੱਚ ਕੈਦੀਆਂ ਨੂੰ ਹੈਰੋਇਨ ਮਿਲ ਗਈ ਸੀ। ਇਹ ਕੁਝ ਕੈਦੀ ਸਨ ਜਿਨ੍ਹਾਂ ਨੂੰ ਖੰਘ ਦੀ ਸਮੱਸਿਆ ਸੀ। ਜਦੋਂ ਇਹਨਾਂ ਨੂੰ ਇਹ ਦਵਾਈ ਮਿਲ ਗਈ ਉਸ ਤੋਂ ਬਾਅਦ ਇਸ ਵਿੱਚ ਹੈਰੋਇਨ ਪਾਈ ਜਾਂਦੀ ਹੈ। ਇਸ ਦਾ ਕਿੰਨਾ ਅਸਰ ਹੁੰਦਾ ਹੈ, ਕਿੰਨੀ ਚੰਗੀ ਨੀਂਦ ਆਉਂਦੀ ਹੈ, ਇਹ ਗੱਲ ਬਾਕੀ ਕੈਦੀਆਂ ਨੂੰ ਵੀ ਪਤਾ ਲੱਗੀ। ਉਸ ਤੋਂ ਬਾਅਦ ਇਹ ਗੱਲ ਜੇਲ੍ਹ ਚੋਂ ਬਾਹਰ ਵੀ ਉੱਡੀ। ਉਸ ਤੋਂ ਬਾਅਦ ਹੈਰੋਇਨ ਇੱਕ ਚੰਗਾ ਨਸ਼ੀਲਾ ਪਦਾਰਥ ਬਣ ਗਿਆ ਕਿਉਂਕਿ ਮਾਰਕੀਟ ਦੇ ਵਿੱਚ ਯਾਨੀ ਕਿ ਕਾਲੇ ਬਾਜ਼ਾਰ ਦੇ ਵਿੱਚ ਕੋਕੀਨ ਨਾਲੋਂ ਜ਼ਿਆਦਾ ਸਸਤੀ ਹੈਰੋਇਨ ਮਿਲਿਆ ਕਰਦੀ ਸੀ ਤੇ ਫਿਰ ਨੌਜਵਾਨ ਪੀੜ੍ਹੀ ਦੇ ਵਿੱਚ ਇਸ ਦਾ ਰੁਝਾਨ ਵਧਿਆ ਤੇ ਨੌਜਵਾਨ ਪੀੜ੍ਹੀ ਇਸ ਨੂੰ ਨਸ਼ੀਲੇ ਪਦਾਰਥ ਦੀ ਤਰ੍ਹਾਂ ਲੈਣ ਲੱਗ ਗਈ ਸੀ। ਮਾਹਰਾਂ ਦਾ ਇਹ ਵੀ ਕਹਿਣਾ ਸੀਗਾ ਕਿ ਪਤਾ ਲੱਗ ਚੁੱਕਾ ਸੀ ਕਿ ਹੈਰੋਇਨ ਇੱਕ ਲੱਤ ਦੀ ਤਰ੍ਹਾਂ ਲੱਗ ਸਕਦੀ ਹੈ। ਜਿੰਨੀ ਕੁ ਵਾਰ ਲਓਗੇ ਉਨੀ ਜ਼ਿਆਦਾ ਲੈਣ ਨੂੰ ਇਸ ਦਾ ਦਿਲ ਕਰੇਗਾ, ਜਿਸ ਦੇ ਨਤੀਜੇ ਮਾੜੇ ਨਿਕਲਣੇ ਸ਼ੁਰੂ ਹੋ ਗਏ ਤੇ ਉਸ ਤੋਂ ਬਾਅਦ ਇਹ ਬੈਨ ਕਰ ਦਿੱਤੀ ਗਈ। ਅੱਜ ਦੀ ਰਿਪੋਰਟ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਜੁੜੇ ਰਹੋ HSN TV ਦੇ ਨਾਲ।